ਬਿਲਕੁਲ ਮੈਂ ਆਪਣੇ ਸਾਰੇ ਮੀਡੀਆ ਦੇ ਰਾਹੀਂ ਆਪਣੇ ਭਰਾਵਾਂ ਦੇ ਰਾਹੀਂ ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵੀ ਰੱਬ ਦਾ ਰੇਡੀਓ ਜਿਨ੍ਹਾਂ ਨੇ ਪਹਿਲਾਂ ਵਾਲੀ ਦੇਖੀ ਹੈ ਜੀ, ਤੁਸੀਂ ਇੱਕ ਹਿੱਸਾ ਦੇਖ ਲਿਆ, ਦੂਜਾ ਹਿੱਸਾ ਤੁਹਾਡਾ ਬਾਕੀ ਆ ਹਜੇ ਦੇਖਣਾ। ਆਹ ਦੇਖੋਗੇ ਤਾਂ ਤੁਹਾਡਾ ਨੋਵਲ ਜਾਂ ਬੁੱਕ ਉਹ ਕੰਪਲੀਟ ਹੋਣੀ ਆ, ਅਤੇ ਜਿਨ੍ਹਾਂ ਨੇ ਰੱਬ ਦਾ ਰੇਡੀਓ ਟੀ ਵੀ 'ਤੇ ਦੇਖੀ ਸੀ, ਜਿਨ੍ਹਾਂ ਨੇ ਹਜੇ ਦੇਖਣੀ ਆ ਪੁਰਾਣੀ ਰੱਬ ਦਾ ਰੇਡੀਓ, ਆਹ ਦੇਖੋ ਤੁਸੀਂ, ਉਹ ਤੋਂ ਬਾਅਦ ਤੁਸੀਂ ਉਹ ਵੀ ਦੁਬਾਰਾ ਦੇਖੋਗੇ। ਬਹੁਤ ਵਧੀਆ ਮੂਵੀ ਬਣੀ ਆ, ਰਿਸ਼ਤਿਆਂ ਨੂੰ ਬੰਨਣ ਵਾਲੀ, ਰਿਸ਼ਤਿਆਂ ਨੂੰ ਜੋੜਨ ਵਾਲੀ, ਅਤੇ ਤੁਹਾਨੂੰ ਹਸਾਉਣ ਵਾਲੀ। ਸਾਡੀ ਕੋਸ਼ਿਸ਼ ਹੁੰਦੀ ਆ ਵੀ ਜਿੰਨਾ ਵੀ ਕੋਈ ਵੀ ਚੀਜ਼ ਧੱਕੇ ਨਾ ਪਾਈ ਲੱਗੇ ਜੀ ਮੂਵੀ ਦੇ ਵਿੱਚ, ਜੋ ਚਾਹੇ ਕਿਰਦਾਰ ਆ, ਚਾਹੇ ਉਹ ਮੇਰਾ ਕਰੈਕਟਰ ਆ, ਚਾਹੇ ਕਿਸੇ ਦਾ ਵੀ ਕਰੈਕਟਰ ਆ, ਸਕ੍ਰਿਪਟ ਦੇ ਅਨੁਸਾਰ ਹੋਵੇ, ਅਤੇ ਜਿਹੜੀ ਸਕ੍ਰਿਪਟ ਹੋਵੇ ਉਹ ਸਕ੍ਰਿਪਟ ਦੇ ਵਿੱਚ ਕੋਈ ਬੇਸ ਜਾਂ ਜਿਹੜਾ ਉਹਦਾ ਪਲੋਟ ਆ ਉਹਦੇ ਵਿੱਚ ਕੋਈ ਨਾ ਕੋਈ ਗੱਲ ਜ਼ਰੂਰ ਹੋਣੀ ਚਾਹੀਦੀ ਆ ਵੀ ਉਹਦੇ ਵਿੱਚ, ਬਾਕੀ ਫਿਰ ਹੋਰ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਸਹਾਇਕ ਹੋ ਕੇ ਚੱਲਣ, ਬਟ ਕੋਈ ਵੀ ਚੀਜ਼ ਧੱਕੇ ਨਾ ਪਾਈ ਹੋਈ ਨਾ ਲੱਗੇ। ਆਪਦਾ ਰੇਡੀਓ 2 ਦੀ ਟੀਮ ਨਾਲ, ਕਿਉਂਕਿ ਸੇਮ ਟੀਮ ਸੀ, ਦੁਬਾਰਾ ਕੰਮ ਕਰਕੇ ਬਹੁਤ ਜ਼ਿਆਦਾ ਵਧੀਆ ਲੱਗਿਆ। ਰਾਈਟਰ ਜਸ ਗਰੇਵਾਲ ਜੀ ਸੇਮ ਸੀ ਅਤੇ ਪ੍ਰੋਡਿਊਸਰ ਸੇਮ ਸੀ। ਡਾਇਰੈਕਟਰ ਨਵੇਂ ਐਡ ਹੋਏ ਨੇ ਇਸ ਟੀਮ 'ਚ, ਸ਼ਰਨ ਸਰ ਜੀ ਅਤੇ DOP JP ਸੀ। ਉਹਨਾਂ ਨਾਲ ਕੰਮ ਕਰਕੇ ਵੀ ਬਹੁਤ ਜ਼ਿਆਦਾ ਵਧੀਆ ਲੱਗਿਆ। ਵੈਰੀ ਕਾਮ, ਵੈਰੀ ਨਾਈਸ ਗਾਇਸ, ਵੈਰੀ ਕੰਪੋਜ਼, ਬਹੁਤ ਜ਼ਿਆਦਾ ਵਧੀਆ ਕੰਮ ਆ ਉਹਨਾਂ ਦਾ। ਅਤੇ ਆਈ ਵੁੱਡ ਲਵ ਟੂ ਵਰਕ ਵਿਦ ਦੈਮ ਅਗੇਨ। ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੂਗਾ ਵੀ ਮੈਂ ਇਸ ਪਰਿਵਾਰ ਵਰਗੀ ਟੀਮ ਨਾਲ ਦੁਬਾਰਾ ਦੁਬਾਰਾ ਕੰਮ ਕਰਦੀ ਰਹਾਂ। ਅਤੇ ਤੁਸੀਂ ਪਲੀਜ਼ ਮੈਸੇਜ ਆਡੀਅੰਸ ਨੂੰ ਦੇ ਦਿਓ ਵੀ 29 ਮਾਰਚ ਨੂੰ ਸਾਰੇ ਜਾ ਕੇ ਦੇਖ ਕੇ ਆਓ, ਹੋਲ 'ਚ ਦੇਖੋ। ਨੋਟ ਜਸਟ ਆਹ ਮੂਵੀਜ਼, ਆਈ ਵੁੱਡ ਸੇ ਵੀ ਸਾਰੀਆਂ ਜਿੰਨੀਆਂ ਵੀ ਪੰਜਾਬੀ ਮੂਵੀਜ਼ ਆਉਂਦੀਆਂ ਨੇ, ਤੁਸੀਂ ਪਲੀਜ਼ ਟਰਾਈ ਕਰਿਆ ਕਰੋ ਵੀ ਹੋਲ 'ਚ ਜਾ ਕੇ ਦੇਖੋ। ਬਹੁਤ ਜ਼ਿਆਦਾ ਐਕਸਾਈਟਮੈਂਟ ਆ, ਮਤਲਬ ਆਈ ਕਾਂਟ ਕੰਟੇਨ ਇਟ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ। ਅਤੇ